ਤਰਨ ਤਾਰਨ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪੈਂਦੇ ਅਧੀਨ ਪਿੰਡ ਧੁੰਦੇ ਵਿਖੇ ਦਰਿਆ ਦੇ ਕੋਲ ਪੀਰਾਂ ਵਾਲੀ ਜਗ੍ਹਾ ਉੱਤੇ ਪੁਟਾਈ ਦੌਰਾਨ ਮਿਲੇ 53 ਜਿੰਦਾ ਬੰਬ। ਇਹ ਜਿੰਦਾ ਬੰਬ ਮਿਲਣ ਨਾਲ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਪੁਲਿਸ ਨੇ ਮੌਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਜਾਂਦੇ ਸੀ ਉਹ ਕਿਤੇ ਲੋਕਾਂ ਨੇ ਇਕੱਠੇ ਕਰਕੇ ਕਿਤੇ ਰੱਖੇ ਆ, ਉਦੋਂ ਬਾਅਦ ਸਾਡੇ ਇੱਥੇ 2-4 ਹਾਦਸੇ ਹੋ ਗਏ। ਮੁੜ ਕੇ ਲੋਕਾਂ ਨੇ ਜਿਹੜੇ ਆ ਉਹ ਜ਼ਮੀਨ ਦੇ ਵਿੱਚ ਨੱਪ ਦਿੱਤੇ, ਕਿਉਂਕਿ ਇਹਦੇ ਵਿੱਚ ਜਿਹੜਾ ਪਿੱਤਲ ਸੀਗਾ ਉਹ ਲਾਉਂਦੇ ਸੀਗੇ। ਉਹ ਪਿੱਤਲ ਲਾਉਣ ਕਰਕੇ ਜਿਹੜਾ ਲੋਕਾਂ ਨੇ ਸਾਂਭ ਕੇ ਰੱਖੇ ਸੀਗੇ, ਜਦੋਂ ਚਾਣਮਾਰੀ ਕਰਕੇ ਜਿਹੜੀ ਆ ਆਰਮੀ ਸੀ ਉਹ ਚਲੇ ਗਈ, ਇਹਨਾਂ ਲੋਕਾਂ ਨੇ ਉਹ ਇਕੱਠੇ ਕਰ ਲਏ। ਉਹ ਜਿਹੜੇ ਆ ਕਿ ਜਦੋਂ ਬੰਬ ਚੱਲ ਗਏ, ਮੁੜ ਕੇ ਇਹਨਾਂ ਲੋਕਾਂ ਨੇ ਜਿੱਥੇ ਕਿਤੇ ਨੱਪੇ ਨੁੱਪੇ ਸੀਗੇ ਉੱਥੇ ਰਹਿ ਗਏ, ਅਤੇ ਹੁਣ ਨਿਕਲਣ ਡਿਆ। ਦਰਿਆ ਪਹਿਲਾਂ ਦੂਰ ਸੀਗਾ ਜੀ, ਉਦੋਂ ਇਹ ਆਰਮੀ ਨੇ ਜਿਹੜਾ ਵਾ ਉਹ ਆਸਰਾ ਲਿਆ ਸੀਗਾ ਖੁੱਲ੍ਹੀ ਜਗ੍ਹਾ ਦਾ। ਖੁੱਲ੍ਹੀ ਜਗ੍ਹਾ ਦਾ ਆਸਰਾ ਲੈਣ ਕਰਕੇ ਉਹ ਜਿਹੜਾ ਵਾ ਇੱਥੇ ਗਾੜੀ ਢਾਏ ਸੀਗੇ, ਉਹਦੇ ਕਰਕੇ ਉਹਨਾਂ ਨੂੰ ਕੰਧ ਨਹੀਂ ਬਣਾਉਣੀ ਪੈਂਦੀ ਸੀ, ਇਹਦਾ ਕਰਕੇ ਉਹ ਇੱਥੇ ਆਸਰਾ ਲੈਂਦੇ ਸੀਗੇ ਚਾਣਮਾਰੀ ਕਰਨ ਦਾ। 53 ਬੰਬ ਹੋਏ ਆ, ਜੋ ਪਿੰਡ ਵਾਲਿਆਂ ਨੇ ਦੱਸਿਆ ਕਿ ਇੱਥੇ 1965 ਦੇ ਵਿੱਚ ਆਰਮੀ ਦਾ ਕੈਂਪ ਸੀਗਾ, ਉਹ ਕਈ ਵਾਰੀ ਇੱਥੇ ਢਾਈ ਦੇ ਉੱਤੇ ਪ੍ਰੈਕਟਿਸ ਕਰਦੇ ਸੀ। ਜਿਹੜੇ ਬੰਬ ਨਹੀਂ ਸੀ ਚੱਲਦੇ ਉਹ ਪਿੰਡ ਵਾਲੇ ਚੁੱਕ ਕੇ ਕਈ ਵਾਰੀ ਉਹਨਾਂ ਦੇ ਪਿੱਤਲ ਕੱਢਣ ਦੇ ਦਿਨ ਹੋ ਕੇ ਰੱਖਦੇ। ਉਹ ਕਿਸੇ ਨੂੰ ਉਸ ਸਮੇਂ ਦੇ ਉਹ ਦਵਾਈ ਸੀਗੇ ਉੱਥੇ ਬੰਬ, ਜੋ ਅੱਜ ਉਹ ਨਹੀਂ ਪੁੱਟ ਰਹੇ ਸੀ ਉਹਦੇ ਨਾਲ ਨਾਲ ਗੋਲੀਆਂ ਲਾਉਣ ਲਈ, ਤਾਂ ਉੱਥੋਂ ਉਹ 53 ਬੰਬ ਬਰਾਮਦ ਹੋਏ ਆ, ਜੋ ਅਸੀਂ ਅੱਜ ਬੰਬ ਡਿਸਪੋਜ਼ਲ ਟੀਮ ਨੂੰ ਮਰਮਤਾਂ ਆਰੰਭ ਕਰ ਦਿੱਤਾ। ਉਹ ਸਵੇਰੇ ਆ ਜਾਏਗੀ ਤਾਂ ਉਹ ਸਾਰੇ ਬੰਬ ਜਿਹੜੇ ਆ ਉਹ ਮੌਜੂਦ ਕਰ। ਤਰਨ ਤਾਰਨ ਤੋਂ ਵਿਜੇ ਕੁਮਾਰ ਦੀ ਰਿਪੋਰਟ, ਚੈਨਲ 2।